11,000 रुपए की नगद। नमस्कार, पंजाबी खबरों में आप सभी का बहुत बहुत स्वागत है। मैं हूं आपके साथ अनुष्का सिंह। तो चलिए शुरुआत करते हैं खबरों की। किसान मुद्दे को सुलझाने के लिए समिति गठित करने के सुप्रीम कोर्ट के फैसले पर किसान मंच किसान मजदूर मोर्चा के नेता पंधेर सरवन ने प्रतिक्रिया दी है। इस दौरान उन्होंने कहा कि समिति में कौन कौन सदस्य है उनको मालूम नहीं, बल्कि रास्ते बंद नहीं किए गए हैं, बल्कि 13 फरवरी से पहले ही हरियाणा सरकार ने दीवार खड़ी कर दी थी। जो भी मीडिया के थ्रू जो मीडिया में आ रहा है कि सुप्रीम कोर्ट ने कोई कमेटी बनाई है, हाई पावर कमेटी, जो मीडिया में शब्द इस्तेमाल हो रहे हैं, देखिए अभी सुप्रीम कोर्ट की हमारे पास प्रोसीडिंग आएगी आज कल, जब तक हमें वो मिल नहीं जाती उसके बाद दोनों फोरम मीटिंग करेंगे और उसके बाद ऑफिशियली हम लोग बोल सकेंगे कि इसमें क्या सही है क्या गलत है, जो भी हो उसके बारे में। जो देखिए जहां तक रास्ता खोलने का सवाल है, 13 फरवरी से पहले हरियाणा सरकार ने बंद किया था। खबर अमृतसर से है, जहां जसदीप सिंह गिल को तुरंत प्रभाव से डेरा मुख्य की गद्दी सौंप दी गई है। बताया जा रहा है कि आने वाले समय में, खबर अमृतसर से है, आपको बता दें कि जसदीप सिंह गिल को तुरंत प्रभाव से डेरा मुख्य की गद्दी सौंप दी गई है। बताया जा रहा है कि आने वाले दिनों में जो भंडारे होंगे वो जसदीप सिंह की तरफ से ही किए जाएंगे। ऐसा क्यों हुआ ये इसकी जानकारी अभी नहीं मिल पाई है, लेकिन हमारी टीम इस मामले की गहनता से जांच कर रही है। हमारी टीम डेरा ब्यास के अधिकारियों से संपर्क करने की कोशिश कर रही है, जैसे ही जानकारी मिलेगी दर्शकों के साथ साझा की जाएगी। लेकिन सूत्रों के हवाले से जानकारी मिली है कि जसदीप सिंह गिल डेरा मुखी के रिश्तेदारी के रूप में जाने जाते हैं। अभी तक नहीं पता लगा कारण जसदीप सिंह गिल को सौंपी गई गद्दी। अभी तक इसका कारण पता नहीं लगा है। डेरा मुख्य की गद्दी पर फैसला, डेरा मुख्य की गद्दी पर फैसला किया गया है। जसदीप सिंह गिल को सौंपी गई गद्दी। पुलिस कमिश्नर स्वप्न शर्मा के नेतृत्व में जालंधर कमिश्नरेट पुलिस ने शहर में अवैध हथियारों के साथ 2 लोगों को गिरफ्तार किया है। मामले की जानकारी देते हुए संयुक्त पुलिस आयुक्त ने बताया कि उधम सिंह ने शिकायत की थी कि वह सब्जी मंडी मकसूदा में कुछ नाश्ता करने गया था और फूड स्टॉल पर उनका 2 लोगों से झगड़ा हो गया,
जिन्होंने उस पर अपने अवैध हथियारों से हमला कर दिया, जिसमें युवक के दाहिने हाथ के पीछे गोली लग गई। वहीं संयुक्त पुलिस आयुक्त ने बताया कि कार्तिक के खिलाफ पहले से ही एक मामला और मोहित के खिलाफ 3 मामले लंबित हैं। वहीं इस मामले की आगे की जांच की जा रही है। ਮਾਨਯੋਗ ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਨੌਰਥ ਸਬ ਡਿਵੀਜ਼ਨ ਦੀ ਪੁਲਿਸ ਨੇ ਇੱਕ ਵੱਡੀ ਅਚੀਵਮੈਂਟ ਕੀਤੀ ਹੈ, ਜਿਸਦੇ ਵਿੱਚ ਜਿਹੜੀ ਸਬਜ਼ੀ ਮੰਡੀ ਮਕਸੂਦਾ ਗੋਲੀ ਚੱਲੀ ਸੀ, ਜਿਸਦੇ ਬਾਰੇ ਪਹਿਲੇ ਕਿਹਾ ਜਾਂਦਾ ਸੀ ਸ਼ਾਇਦ ਲੁੱਟਖੋਹ ਦੀ ਵਾਰਦਾਤ ਹੈ, ਉਹਨੂੰ ਟਰੇਸ ਕਰਕੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਔਰ ਉਹਨਾਂ ਕੋਲ ਦੋਨਾਂ ਕੋਲੋਂ 32 ਬੋਰ ਦੇ ਪਿਸਟਲ ਇਲੀਗਲ ਬਰਾਮਦ ਕੀਤੇ ਹੈ, ਨਾਲ 2 ਕਾਰਤੂਸ ਬਰਾਮਦ ਕੀਤੇ ਲਾਈਵ, ਅਤੇ ਉਹ ਕੇਸ ਨੂੰ ਟਰੇਸ ਕੀਤਾ ਜੀ। ਸਰ, ਲੁੱਟਖੋਹ ਦੀ ਵਾਰਦਾਤ ਕਰਨ ਆਏ ਸੀ ਉੱਥੇ ਕੁਛ? ਨਹੀਂ ਜੀ, ਉਹਨਾਂ ਦਾ ਉੱਥੇ ਰੇਹੜੀ ਦੇ ਉੱਤੇ ਕੁਛ ਸਨੈਕਸ ਖਾਂਦੇ ਹੋਏ ਝਗੜਾ ਹੋਇਆ ਸੀ ਦੋ ਬੰਦਿਆਂ ਨਾਲ, ਉਹਨੇ ਆਪਣੇ ਸਾਥੀ ਬੁਲਾ ਲਏ ਅਤੇ ਉਸਦੇ ਵਿੱਚ ਉਹਨਾਂ ਨੇ ਆ ਕੇ ਇੱਕ ਬੰਦਾ ਜਿਹੜਾ ਸੀਗਾ नवजात बच्चों की खरीद फरोख्त करने वाले गिरोह का पटियाला पुलिस ने भंडाफोड़ दिया है, जिसमें 4 महिला सहित एक व्यक्ति को गिरफ्तार किया गया और 2 नवजात बच्चों को भी पुलिस ने बरामद किया, जिसे लेकर एसपी सिटी मोहम्मद सरफराज आलम ने प्रेस वार्ता करते हुए बताया कि पिछले लंबे समय से ये गिरोह नवजात बच्चों की खरीद बेच कर रहा था। इसके साथ ही एसपी आलम ने बताया कि इस मामले में और भी गिरफ्तारियां हो सकती हैं, ये बहुत बड़ा और सक्रिय गिरोह है। ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਏਐਸਪੀ ਸਿਟੀ 1 ਵੈਭਵ ਚੌਧਰੀ ਆਈਪੀਐਸ ਤੇ ਇੰਸਪੈਕਟਰ ਹਰਜਿੰਦਰ ਢਿੱਲੋਂ ਐਸਐਚਓ ਕੋਤਵਾਲੀ ਤੇ ਸਬ ਇੰਸਪੈਕਟਰ ਗੁਰਪ੍ਰੀਤ ਕੌਰ ਦੀ ਟੀਮ ਵੱਲੋਂ ਇੱਕ 9 ਜਨਮੇ ਬੱਚੇ ਨੂੰ ਖਰੀਦ ਫੋਰ ਕਰਨ ਵਾਲੇ ਆਰਗਨਾਈਜ਼ਡ ਗੈਂਗ ਦਾ ਪਰਦਾਫਾਸ਼ ਕੀਤਾ ਗਿਆ। ਸਾਡੇ ਕੋਲ ਖੁਫੀਆ ਇਨਫੋਰਮੇਸ਼ਨ ਸੀਗੀ, ਜਿਸਦੇ ਤਹਿਤ 30/8/2024 ਨੂੰ ਸੋਨੋਰੀ ਅੱਡਾ ਕੋਲੋਂ ਰੇਡ ਕਰਕੇ ਇੱਕ ਗੈਂਗ ਨੂੰ ਕਾਬੂ ਕੀਤਾ ਗਿਆ ਔਰ ਗੈਂਗ ਦੇ 3 ਮੈਂਬਰ ਨੂੰ ਅਰੈਸਟ ਕੀਤਾ। ਉਹਨਾਂ ਦਾ ਨਾਂ ਕੁਲਵਿੰਦਰ ਕੌਰ ਤੇ ਸਰਬਜੀਤ ਕੌਰ ਤੇ ਰਾਜੇਸ਼ ਕੁਮਾਰ। ਜਿਹੜੀ ਕੁਲਵਿੰਦਰ ਕੌਰ ਹੈ ਇਹ ਪ੍ਰਾਈਵੇਟ ਨਰਸ ਦਾ ਕੰਮ ਕਰਦੀ ਹੈ, ਇਹਦਾ ਪਿਛੋਕਰ ਮੋਗੇ ਦਾ ਹੈ। ਜਿਹੜੀ ਸਰਬਜੀਤ ਕੌਰ ਹੈ ਉਹ ਐਜ ਏ ਵਿਚੋਲਨ ਕੰਮ ਕਰਦੀ ਸੀਗੀ ਤੇ ਜਿਹੜਾ ਰਾਜੇਸ਼ ਹੈ ਉਹ ਵੀ ਐਜ ਏ ਵਿਚੋਲਨ ਕੰਮ ਕਰਦਾ ਸੀ। ਬਟਾਲਾ ਕੇ ਨਿਕਟ ਇਤਿਹਾਸਿਕ ਕਸਬੇ ਧੁਨਪੁਰ ਮੇ ਪਤੀ ਅੰਮ੍ਰਿਤ ਕੁਮਾਰ ਕੇ ਸਾਥ ਮਾਂ ਵੈਸ਼ਨੋ ਦੇਵੀ ਕੇ ਦਰਸ਼ਨ ਕੇ ਲਈ गई नव विवाहित सपना की वैष्णो देवी में पहाड़ खिसकने से दर्दनाक मौत हो गई। वहीं इस संबंध में जानकारी देते हुए जीजा दीपू ने बताया कि उनके भाई अमित कुमार, जिनकी विदेश से लौटने के बाद 28 जुलाई को अमृतसर निवासी सपना से शादी हुई थी, दोनों देवी जी के दर्शन करने गए थे। वहीं परिजनों ने बताया कि सपना अपने माता पिता की इकलौती संतान थी। ਭਾਜੀ, 1 ਮਹੀਨਾ ਹਜੇ ਵਿਆਹ ਨੂੰ ਹੋਇਆ ਵਾ, ਵੈਸ਼ਨੋ ਦੇਵੀ ਗਏ ਸੀ, ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ, ਅਤੇ ਅੱਧਕ ਵਾਰੀ ਤੋਂ ਥੋੜ੍ਹਾ ਤਾਂ ਗਏ ਨੇ ਅਤੇ ਪੱਥਰ ਸਲਾਈਡਿੰਗ ਹੋਈ ਆ
ਪੱਥਰ ਡਿ ਰਿਹਾ ਸਾਡੀਆਂ ਖੁਸ਼ੀਆਂ ਨੇ ਪੱਥਰ ਡਿੱਗ ਗਿਆ ਪਾਣੀ ਸਾਡੀ ਭਾਬੀ ਦੀ ਡੈਥ ਹੋਈ ਸਭ ਤੋਂ ਛੋਟੀ ਭਾਬੀ ਸੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਵੋਟੀ ਸੀਗੀ ਸਾਡੇ ਹਾਂਜੀ ਹਾਂਜੀ ਪਜਾੜੇ ਚਾਵਣੀਆਂ ਮਹਿੰਦੀ ਲਵਾ ਕੇ ਭੇਜਿਆ ਚੇਚਾ ਅਸੀਂ ਕੁੜੀਆਂ ਪਹਿਲੀ ਵਾਰੀ ਤੂੰ ਮਾਰਾ ਤੇ ਜਾਣਾ ਵਾ ਮਹਿੰਦੀ ਬੁੱਧੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕਹਿ ਕੇ ਮੇਰੀ ਧੀ ਆਈ ਆ ਫਿਰ ਮਾਤਾ ਨੂੰ ਜ਼ਿਆਦਾ ਦਰਸ਼ਨ ਹੀ ਨਹੀਂ ਦਿੱਤੇ ਮਾਤਾ ਨੇ ਉਹਨੂੰ ਮਨਜ਼ੂਰੀ ਨਹੀਂ ਪਾਈ ਹੋਈ ਪਹਿਲੀ ਯਾਤਰਾ ਵਾਸਤੇ ਵੈਸ਼ਨੋ ਦੇਵੀ ਮਾਤਾ ਦੇ ਗਏ ਕੱਲ ਤਰੀਕ ਨੂੰ ਗਏ ਰਾਤ ਇਹ ਉੱਥੇ ਰਹੇ ਆ ਉਹਨਾਂ ਨੇ ਫੋਨ ਕੀਤਾ ਤੇ ਅਸੀਂ ਸਵੇਰੇ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਵੀ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਅਸੀਂ ਯਾਤਰਾ ਕਰਾਂਗੇ ਜੀ ਤੇ ਸਵੇਰੇ 2:30 ਵਜੇ ਸਾਨੂੰ ਫੋਨ ਆ ਗਿਆ ਜੀ ਇਸ ਤਰ੍ਹਾਂ ਮੈਂ ਭਰਾ ਮੇਰੇ ਨੇ ਫੋਨ ਕੀਤਾ ਮੈਂ ਤਾਂ ਇਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਿ 3:00 ਵਜੇ ਸਾਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੁੱਕ ਕੇ ਤੇ ਮਤਲਬ ਕਟਰੇ ਲੈ ਗਏ ਹੋਸਪਿਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ 2:30-3:00 ਵਜੇ ਕਿਸੇ ਡਰਾਈਵਰ ਦੀ ਗੱਡੀ 'ਤੇ ਫੋਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਸਾਨੂੰ ਤਾਂ ਇਹ ਨਾਮ ਹੀ ਚੰਗੀ ਤਰ੍ਹਾਂ ਨਹੀਂ ਪਤਾ ਵੀ ਉਹਦਾ ਪੇਕਿਆਂ ਦਾ ਨਾਮ ਸਪਨਾ ਵਾ ਉਹਨਾਂ ਨੇ ਕਿਹਾ ਵੀ ਸਪਨਾ ਦੀ ਡੈਥ ਹੋ ਗਈ ਆ ਗਲੀ ਨੰਬਰ 2 ਧਿਆਨਪੁਰ ਧਾਮ ਦੇ ਵਿੱਚ ਹੋਈ ਫਰੀਦਕੋਟ ਵਿਧਾਨ ਸਭਾ ਸ਼ਤਰ ਕਾ ਪ੍ਰਤੀਨਿਧਿਤਵ ਕਰਨੇ ਵਾਲੇ ਵਿਧਾਇਕ ਗੁਰਦੀਤ ਸਿੰਘ ਸੇਖੋ ਕਾ ਵਿਧਾਨ ਸਭਾ ਸ਼ਤਰ ਕੋ ਲੇਕਰ ਬਿਆਨ ਸਾਹਮਣੇ ਆਇਆ ਹੈ ਉਹਨੇ ਕਿਹਾ ਕਿ ਵਿਧਾਨ ਸਭਾ ਸ਼ਤਰ ਕੀ ਸ਼ੁਰੂਆਤ ਹੋਣੇ ਜਾ ਰਹੀ ਹੈ ਆਪੋਜੀਸ਼ਨ ਕਾ ਕਾਮ ਹੈ ਬੋਲਣਾ ਔਰ ਹਮ ਆਪਣੇ ਕਈ ਮੁੱਦੇ ਲੇਕਰ ਵਿਧਾਨ ਸਭਾ ਸੈਸ਼ਨ ਮੇ ਜਾਏਂਗੇ ਔਰ ਜੋ ਕਿਸਾਨ ਵਿਧਾਨ ਸਭਾ ਕੀ ਤਰਫ ਆ ਰਹੇ ਹੈ ਪਰ ਕੰਮ ਜਿਹੜੇ ਸਰਕਾਰ ਨਾਲ ਰਿਲੇਟਡ ਆ ਕੁਝ ਸਾਡੇ ਕੰਮ ਚੱਲ ਰਹੇ ਆ ਕੁਝ ਧੂਰੇ ਆ ਕੁਝ ਪੂਰੇ ਆ ਤੋ ਹਰ ਇੱਕ ਚੀਜ਼ ਨੂੰ ਉਠਾਵਾਂਗੇ ਕਿਉਂਕਿ ਅਸੀਂ ਲੋਕਾਂ ਦੇ ਨੁਮਾਇੰਦੇ ਹਾਂ ਬਾਕੀ ਪਹਿਲੀ ਵਾਰੀ ਹੋਇਆ ਵੀ ਜਿਹੜੇ ਸਰਕਾਰ ਦੇ MLA ਉਹੀ ਸਰਕਾਰ ਤੋਂ ਵੀ ਪੁੱਛ ਲੈਂਦੇ ਆ ਕਿ ਭਾਈ ਆ ਸਾਡਾ ਕੰਮ ਕਿਉਂ ਨਹੀਂ ਹੋਇਆ ਸੋ ਸਾਰੇ ਮੁੱਦੇ ਨੇ ਜਿਹੜੇ ਸੈਸ਼ਨ ਚ ਇੱਕ ਮੁੱਦਾ ਚੱਕਿਆ ਸੀ ਫਰੀਦਕੋਟ ਦੇ ਅੰਦਰ ਸਰਕਾਰੀ ਹਸਪਤਾਲ ਚ ਦਵਾਈਆਂ ਦਾ ਮੁੱਦਾ ਹੱਲ ਹੋ ਗਿਆ ਕਿ ਨਹੀਂ ਹੋਇਆ ਦੇਖੋ ਕਾਫੀ ਹੱਦ ਤੱਕ ਉਹ ਹੱਲ ਹੋ ਗਿਆ ਤਕਰੀਬਨ ਜਿੰਨੇ ਸਾਡੇ ਕੋਲ ਪੇਸ਼ੈਂਟ ਦਾਖਲ ਹੈ ਅਸੀਂ ਸਾਰਿਆਂ ਨੂੰ 100% ਦਵਾਈ ਦੇ ਰਹੇ ਹਾਂ ਹੁਣ ਅਸੀਂ ਇਸ ਗੱਲ ਤੇ ਵੀ ਲੱਗੇ ਹੋਏ ਆ ਅਸੀਂ ਆਪਦੀ ਉੱਥੇ ਹਸਪਤਾਲ ਉਹ ਸਾਡੇ ਲੈਵਲ ਤੇ ਕਰਨ ਵਾਲਾ ਕੰਮ ਅਸੀਂ ਕਰ ਰਹੇ ਹਾਂ ਅਸੀਂ ਆਪਦੀ ਉੱਥੇ ਫਾਰਮੇਸੀ ਖੋਲ ਰਹੇ ਹਾਂ ਜਿਹੜੀ ਸਾਡੇ ਕੋਲ OBT ਦਾ ਆਪਣਾ ਜਿਹੜਾ ਸਾਡੇ ਕੋਲ ਡੇਲੀ ਆਉਣ ਵਾਲਾ ਪੇਸ਼ੈਂਟ ਹੈ ਉਹ ਪੇਸ਼ੈਂਟ ਵਾਸਤੇ ਵੀ ਅਸੀਂ ਦਵਾਈ ਦਾ ਪ੍ਰਬੰਧ ਅੰਦਰੋਂ ਕਰ ਰਹੇ ਹਾਂ ਅੰਮ੍ਰਿਤਸਰ ਮੇਂ ਦੇਰ ਰਾਤ ਜੰਡੀਆਲਾ ਗੁਰੂ ਕੇ ਗਾਂਵ ਧੜਾਉ ਮੇਂ ਇੱਕ ਘਰ ਮੇਂ ਫਾਇਰਿੰਗ ਕੀ ਘਟਨਾ ਸਾਹਮਣੇ ਆਈ ਹੈ ਜਹਾਂ ਪਰ ਇੱਕ ਯੁਵਕ ਆਪਣੀ ਮੋਟਰਸਾਈਕਲ ਕੇ ਸਾਥ ਗਾਂਵ ਧੜਾਉ ਕੇ ਪੈਟਰੋਲ ਪੰਪ ਕੇ ਪਾਸ ਆ ਰਹੇ ਥੇ ਇਸ ਦੌਰਾਨ ਗਾਂਧੀ ਨਾਮ ਕੇ ਇੱਕ ਵਿਅਕਤੀ ਔਰ ਉਸਕੇ ਦੋਸਤੋਂ ਨੇ ਮੋਟਰਸਾਈਕਲ ਛੀਨਣੇ ਕੀ ਕੋਸ਼ਿਸ਼ ਕੀ ਜਿਸ ਦੌਰਾਨ ਆਪਸ ਮੇਂ ਝਗੜਾ ਹੋ ਗਿਆ ਬਦਲਾ ਦੇਣੇ ਕੇ ਲਈ ਰਾਤ ਕੋ ਘਰ ਆਏ ਔਰ ਆਪਣੇ ਸਾਥੀਓ ਕੇ ਸਾਥ ਘਰ ਪਰ ਹਮਲਾ ਕਰ ਦਿਆ ਪੁਲਿਸ ਮਾਮਲੇ ਕੀ ਜਾਂਚ ਮੇਂ ਜੁਟੀ ਹੋਈ ਹੈ ਹਾਲ ਇਦਾਂ ਹੀ ਸਰ ਆਪਣਾ ਨਾ ਮਤਲਬ ਕਿ ਮੈਂ ਤੇ ਮੇਰਾ ਸਾਲਾ ਸੀ ਛੋਟਾ ਤੇ ਮੁੰਡਿਆਂ ਨੇ ਨਾ ਸਾਡੇ ਕੋਲ ਮੋਟਰਸਾਈਕਲ ਖੋਣ ਪਏ ਪਹਿਲਾਂ ਤੇ ਉਹਨਾਂ ਨਾਲ ਝਗੜਾ ਹੋਇਆ ਤੇ ਅਸੀਂ ਹੱਥੋਂ ਪਾਈ ਹੋਏ ਸਾਡੇ ਕਿਹੜੀ ਜਗ੍ਹਾ ਖੋਣ ਪਏ ਮੋਟਰਸਾਈਕਲ ਇਹ ਆਪਣਾ ਧਾਰਣਾ ਦੇ ਲਾਗੇ ਜਿਹੜਾ ਪੰਪ ਹੈਗਾ ਜੇ ਨਾ ਉਹਦੇ ਲਾਗੇ
ਤੇ ਉਹ ਬਾਅਦ ਵਿੱਚ ਕੁੱਟਮਾਰ ਕੀਤੀ, ਉਹਨਾਂ ਨੇ ਮਾਰ ਕੁੱਟ ਕੀਤੀ ਤੇ ਅਸੀਂ ਵੀ ਕੀਤੀ ਤੇ ਬਾਅਦ ਵਿੱਚ ਸਾਡੇ ਘਰ ਦੇ ਵਿੱਚ ਉਹ ਆ ਕੇ ਗੋਲੀ ਗਾਲੀ ਚਲਾ ਗਏ, ਘਰ ਦਾ ਸਮਾਨ ਸਮੂਨ ਭੰਨ ਗਿਆ, ਸ਼ੀਸ਼ੇ ਸ਼ੀਸ਼ੇ ਭੰਨ ਕੇ ਗਏ ਜੀ ਤੇ ਗੋਲੀ ਚਲਾ ਕੇ ਗਏ ਘਰ ਦੇ ਵਿੱਚ। ਘਰ ਸਾਡੇ ਲੇਡੀ ਸੀ ਮਹੀਨੇ ਕੁ ਦਾ ਮੁੰਡਾ ਵਾ, ਨਾਲ ਮਾਸੀ ਸਾਸੀ ਸੀ ਤੇ ਨਾਲ ਭਾਬੀ ਜੀ ਸੀ, ਉਹਨਾਂ ਨੇ ਮਤਲਬ ਮੁੰਡਾ ਭਾਇਆ ਭੱਜ ਕੇ ਬਚਿਆ ਵਾ ਤੇ ਮਤਲਬ ਕਿ ਉਹ ਵਾਹਲਾ ਗੋਲੀ ਗਾਲੀ ਚਲਾ ਕੇ ਨੁਕਸਾਨ ਕਰਕੇ ਗਏ। ਮੁੰਡੇ ਮੁੰਡੇ ਵੀਰੇ ਲੜ ਪਏ ਕਿਤੇ ਮੋਟਰਸਾਈਕਲ ਤੋਂ ਹੀ, ਤੇ ਗਾਂਧੀ ਜਿਹੜਾ ਇਹਨੇ ਮੁੰਡਿਆਂ ਨੂੰ ਪਹਿਲਾਂ ਮਾਰ ਕੁੱਟ ਕੀਤੀ ਤੇ ਫਿਰ ਮੋਟਰਸਾਈਕਲ ਖੋਹ ਕੇ ਲੈ ਗਿਆ, ਫਿਰ ਇਹਨੇ ਆਣ ਕੇ ਘਰੇ ਗੋਲੀਆਂ ਚਲਾਤੀਆਂ, ਅਸੀਂ ਭੱਜ ਕੇ ਬਚੇ ਹਾਂ, ਸਾਰਾ ਕੁਝ ਹੀ ਤੋੜ ਗਏ ਸਾਡਾ, ਐਸੇ ਵੀ ਤੋੜ ਗਏ, ਸੀਸੇ ਸਾਸੇ ਗੋਲੀਆਂ ਬਹੁਤ ਚਲਾਈਆਂ, ਭੱਜ ਕੇ ਬਚੇ ਹਾਂ। ਅਸੀਂ ਸੋਚਿਆ ਗਾਂਧੀ ਕੌਣ ਆ ਜੀ? ਗਾਂਧੀ ਜੱਟਾਂ ਦਾ ਵਾ ਤੇ ਮੋਵਾਲ ਦਾ, ਤੇ ਮੋਵਾਲ ਪਿੰਡ ਦਾ। ਹਾਂਜੀ, ਤੇ ਨਾਲ ਉਹਦੇ 10-12 ਜਾਣੇ ਹੈਗੇ, ਉਹਨਾਂ ਦਾ ਹਾਲੇ ਨਾਂ ਦਾ ਨਹੀਂ ਪਤਾ। ਕੀ ਕੰਮ ਕਰਦਾ ਗਾਂਧੀ? ਗਾਂਧੀ ਦਾ ਇੰਨਾ ਨਹੀਂ ਪਤਾ ਕੀ ਕੰਮ ਕਰਦਾ। ਕਿਉਂ ਲੜਾਈ ਕਿਉਂ ਹੋਈ? ਮੋਟਰਸਾਈਕਲ ਤੋਂ ਲੁੱਟ ਖੋਹ ਤੋਂ, ਲੁੱਟ ਖੋਹ ਕਰਨ ਵਾਸਤੇ ਪੈ ਰਹੀ। मानसा में एक सेलो मालिक से 30 लाख के फिरौती मांगने वाले को मानसा पुलिस ने गिरफ्तार किया है। बता दें कि मानसा के एक सेलो मालिक मंजिंदर सिंह से 30 लाख रुपए की फिरौती मांगी गई थी। फिरौती मांगने वाले की पहचान हरजिंदर सिंह गांव कोट फटा के रूप में हुई है। ये आरोपी बीए का विद्यार्थी है और अलग अलग गैंगस्टरों को फेसबुक पर लाइक करता था और रातों रात अमीर होने के लिए कॉल भी की थी, जिसके बाद पुलिस ने उसे दबोच लिया है। इस मामले को लेकर एसएसपी भागीरथ सिंह मीना ने कहा कि 28 अगस्त को फिरौती के लिए कॉल आई थी, जिसके बाद सीआईए इंचार्ज जगदीश शर्मा ने कुछ समय बाद ही दोषी को पकड़ लिया। मानसा पुलिस वालों एक धमकी देकर 30 लाख रुपए की फिरौती मांगने दे मामले नू बहुत छेती असी ट्रेस करके और मुलजिम नू फड़न दे विच असी सफलता हासिल की गई हैगी। जो मैटर वो इदा हैगा कि जो मनजिंदर सिंह हैगा माखा मानसा का रहने वाला हैगा, ये एक बुक सैलर का काम करता हैगा। इसनों 28 अगस्त से लगातार एक फॉरन नंबर से इसको फिरौती मांगने की कॉल आ रही थी, जिदे जो बंदा से वो एक कहता सी कि या तो ਤੁਸੀਂ ਸਾਨੂੰ 30 ਲੱਖ ਰੁਪਏ ਦੇ ਦਿਓ, ਅਦਰਵਾਈਜ਼ ਇਨਕੇ ਜੋ ਦੋਨੇ ਮੁੰਡੇ ਸੀ ਉਹਨਾਂ ਦਾ ਨਾਮ ਲੈ ਕੇ ਔਰ ਧਮਕੀ ਦੇਣਾ ਸੀ ਉਹਨਾਂ ਨੂੰ, ਅਸੀਂ ਮਾਰ ਦੇਵਾਂਗੇ ਉਹਨਾਂ ਨੂੰ। ਮੈਰੀਟੋਰੀਅਸ ਟੀਚਰਸ ਯੂਨੀਅਨ ਪੰਜਾਬ ਨੇ ਤਰਕ ਸ਼ੀਲ ਭਵਨ ਬਰਨਾਲਾ ਮੇਂ ਰਾਜ ਸਤਰੀਏ ਕਨਵੈਨਸ਼ਨ ਕਾ ਆਯੋਜਨ ਕੀਆ ਗਿਆ। ਭਾਰਤੀਯ ਕਿਸਾਨ ਯੂਨੀਅਨ डकौदा के प्रदेश अध्यक्ष मंजीत सिंह धनेर भी पहुंचे। उन्होंने अपनी बातचीत में विचार की शक्ति के बारे में बताया। साथ ही साथ डॉक्टर अजय कुमार ने कहा कि इस सम्मेलन में पंजाब के कई संगठनों ने भाग लिया, जिसमें भारतीय किसान यूनियन एकता उगराहा के महासचिव सुखदेव सिंह कोकरी कला आए और अपने संगठनात्मक संघर्ष को दर्शकों के साथ साझा किया। ਅੱਜ ਜੀ ਕਨਵੈਨਸ਼ਨ ਰੱਖੀ ਗਈ ਹੈ, ਇਹਦਾ ਕਨਵੈਨਸ਼ਨ ਦਾ ਪਰਪਸ ਹੈ ਕਿ ਪੰਜਾਬ ਦੇ ਜਿੰਨੇ ਵੀ ਜਥੇਬੰਦੀ ਦੀ ਸਰਕਾਰ ਦੇ ਵਿਰੁੱਧ ਲੜ ਰਹੀਆਂ ਨੇ ਉਹ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਠਾ ਕੀਤਾ ਜਾਵੇ, ਤਾਂ ਕਿ ਸਰਕਾਰ ਦੀਆਂ ਮਾਰੂ ਨੀਤੀਆਂ ਨੇ ਉਹਦੇ ਵਿਰੁੱਧ ਇੱਕ ਸਾਂਝਾ ਫਰੰਟ ਤਿਆਰ ਕੀਤਾ ਜਾ ਸਕੇ। ਸਰ ਇਹਦੇ 'ਚ ਆਪਣੇ ਜੇ ਉਗਰਾਹਾ ਦੀ ਜਥੇਬੰਦੀ ਹੈਗੀ ਹੈ, ਡੀ ਟੀ ਐਫ ਦਿਗਵਿਜੇ ਪਾਲ ਜੀ, ਡੀ ਟੀ ਐਫ ਵਿਕਰਮ ਦੇਵ ਜੀ,
ਇਸ ਵਾਰ ਕਿਰਤੀ ਕਿਸਾਨ ਯੂਨੀਅਨ ਅਤੇ ਅਲੱਗ ਅਲੱਗ ਹੋਰ ਜਥੇਬੰਦੀਆਂ ਇਹਦੇ 'ਚ ਸ਼ਾਮਿਲ ਹੋਈਆਂ ਨੇ, ਜਿਨ੍ਹਾਂ ਨੇ ਸਾਡੀ ਹਿਮਾਇਤ ਕੀਤੀ ਇਸ ਵਾਸਤੇ ਕਿ ਤੁਸੀਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰੋ, ਕਿਉਂਕਿ ਇਹ ਜੇ ਸਰਕਾਰਾਂ ਦੇ ਚੱਲ ਰਿਹਾ ਇਹ ਮੈਰਿਟ ਸਕੂਲਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਔਰ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਅਸੀਂ ਆਪਣੇ ਸੰਘਰਸ਼ ਨੂੰ ਇੱਕ ਨਵੀਂ ਸੇਧ ਦੇਣ ਲਈ ਅਸੀਂ ਇੱਥੇ ਆਏ ਹਾਂ ਅੱਜ, ਕਿਉਂਕਿ ਸਾਡੇ ਜਿਹੜੇ ਸਕੂਲ ਆ ਇਹਦੇ ਵਿੱਚ ਪੂਅਰ ਜਿਹੜੇ ਹੈ ਵਰਗ ਉਹਦੇ ਬੱਚੇ ਜਿਹੜੇ ਪੜ੍ਹਦੇ ਆ, ਜਿਹੜੇ ਮੈਰੀਟੋਰੀਅਸ ਬੱਚੇ ਆ, ਜਿਹੜੇ ਇੰਟੈਲੀਜੈਂਟ ਬੱਚੇ ਆ, ਉਹ ਸਾਡੇ ਕੋਲ ਪੜ੍ਹਦੇ ਆ, ਔਰ ਉਹ ਮੱਧ ਵਰਗੀ ਅਤੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹੈ। ਇਸ ਕਰਕੇ ਅਸੀਂ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਅਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਨਾਲ ਜਿਹੜਾ ਹੈ ਵਾਰਤਾਲਾਪ ਕਰਕੇ ਉਹਨਾਂ ਦੇ ਨਾਲ ਉਹਨਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਜਿਹੜਾ ਹੈ ਉਹ ਬੇਨਤੀ ਕਰਨ ਆਏ ਹੈ ਕਿ ਤਾਂ ਕਿ ਉਹ ਸਾਡੇ ਸੰਘਰਸ਼ ਨੂੰ ਨਵੀਂ ਸੇਧ ਦੇ ਸਕਣ। ਕਿਉਂਕਿ ਮੇਰੀ ਬੇਟੀ ਅੰਬਰਸਰ ਪੜ੍ਹ ਰਹੀ ਹੈ ਮੈਰੀਟੋਰੀਅਸ ਸਕੂਲ ਦੇ ਵਿੱਚ, ਪਲੱਸ ਟੂ 'ਚ ਹੋ ਗਈ ਹੈਗੀ ਅੱਜ। ਹਾਲਾਂਕਿ ਮੈਂ ਆਪਣੇ ਨਿੱਜ ਨੂੰ ਤਿਆਗਿਆ ਵਾ ਲੋਕਾਂ ਦੇ ਲਈ, ਪ੍ਰਧਾਨ ਜੀ ਦੇ ਮੈਂ ਨਾਂ ਰਹਿਣਾ ਮਨਜੀਤ ਨੇਤ ਦੇ ਲਈ, ਜਿਵੇਂ ਉਹਨਾਂ ਨੇ ਤਿਆਗਿਆ ਮੈਂ ਆਪਣੇ ਨਿੱਜ ਨੂੰ ਤਿਆਗਿਆ ਹੈਗਾ। ਕਾਰਨ ਕੀ ਆ, ਮੈਰੀਟੋਰੀਅਸ ਸਕੂਲ ਦੇ ਵਿੱਚ ਬੱਚਿਆਂ ਨੂੰ ਕਿਉਂ ਪੜ੍ਹਨਾ ਚਾਹੀਦਾ? ਨੰਬਰ ਇੱਕ 'ਤੇ ਤਾਂ ਜੋ ਹੁਣ ਸਾਡੇ ਪ੍ਰਸ਼ਾਸਨ ਦਾ ਬੇੜਾ ਗਰਕ ਹੋਇਆ ਵਾ, ਜਾਂ ਸਰਕਾਰ ਨੇ ਸਿਸਟਮ ਚਲਾਤਾ ਹੋਰ ਸਕੂਲਾਂ ਕਾਲਜਾਂ ਦੇ ਵਿੱਚ, ਜਦੋਂ ਬੱਚੇ ਸਕੂਲ ਨੂੰ ਆਉਂਦੇ ਆ ਬੱਸਾਂ ਰਾਹੀਂ ਤਾਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੋਸ਼ਣ ਹੁੰਦਾ। ਮੈਰੀਟੋਰੀਅਸ ਸਕੂਲ ਦਾ ਇਹ ਆ, ਸਟਾਫ ਵਧੀਆ ਗਾ, ਰਹਿਣ ਦਾ ਉੱਥੇ ਵਧੀਆ ਪ੍ਰਬੰਧ ਆ, ਬੱਚੇ ਨੂੰ ਕੋਈ ਖੱਜਲ ਖੁਆਰੀ ਹੈ ਨਹੀਂ ਸਫ਼ਰਾਂ ਦੀ, ਮਹੀਨੇ ਦੋ ਮਹੀਨਾ ਮਗਰੋਂ ਛੁੱਟੀਆਂ ਮਿਲਦੀਆਂ, ਲੈ ਉਹਨੇ ਛੱਡੀਆਂ ਨੇ। ये खबर पंजाब के ब्याज जिले से है, जहां ब्याज के डेरा मुखी गुरिंदर सिंह ढिल्लो जिस गद्दी पर विराजमान है अब वो जगदीप सिंह गिल को देने जा रहे हैं। क्या ये भी लगाए जा रहे हैं कि आने वाले समय की नजाकत को देखते हुए ये फैसला लिया गया है। बीजेपी सांसद और अभिनेत्री कंगना रनौत का पहला किसानों के खिलाफ बयान, फिर फिल्म इमरजेंसी को लेकर पंजाब भर में कड़ा विरोध किया जा रहा है। वहीं पंजाब के जालंधर से कांग्रेस सांसद चरणजीत सिंह चिन्नी ने कांग्रेस कंगना रनौत को लेकर बयान देते हुए कहा कि एसजीपीसी की परमिशन के बिना ना तो फिल्म चलेगी और ना ही चलने देंगे। साथ ही उन्होंने कहा कि जहां भी सिख इतिहास को लेकर दिखाया जाना है उसके लिए पहले एसजीपीसी को फिल्म दिखाकर उनसे परमिशन ली जाए, और एसजीपीसी सिख समुदाय लोगों की सनमोर संस्था है और उसे परमिशन लेनी जरूरी है। पंजाब हरियाणा हिमाचल यह पंजाब का ही पुराने का हिस्सा है, सारे आपस भरा हैं, ਤੇ ਸਾਨੂੰ ਆਪਸੀ ਸਾਂਝ ਜਿਹੜੀ ਆ ਉਹ ਨਾ ਸਾਡੀ ਟੁੱਟੀ ਹੈ ਨਾ ਅਸੀਂ ਕਦੇ ਤੋੜਨੀ ਹੈ, ਤੇ ਇਹ ਬਰਕਰਾਰ ਰਹੇਗੀ। ਇਹਨੂੰ ਜਿਹੜੀ ਵੀ ਤਾਕਤ ਤੋੜਨ ਦਾ ਕੋਸ਼ਿਸ਼ ਕਰੇਗੀ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਹਿੰਦੂ ਸਿੱਖ ਮੁਸਲਿਮ ਈਸਾਈ ਇੱਥੇ ਹਮੇਸ਼ਾ ਪਿਆਰ ਦੇ ਨਾਲ ਰਹੇ ਹੈ। ਅੱਜ ਤੱਕ ਦਾ ਆਜ਼ਾਦੀ ਤੋਂ ਬਾਅਦ ਦਾ ਇਤਿਹਾਸ ਹੈ ਪੰਜਾਬ ਦੇ ਵਿੱਚ, ਕਦੇ ਵੀ ਇਸ ਤਰ੍ਹਾਂ ਦੀ ਕੋਈ ਦੰਗਾ ਫਸਾਦ ਦੀ ਘਟਨਾ ਨਹੀਂ ਹੋਈ। ਸੋ ਸਾਡਾ ਜਿਹੜਾ ਪਿਆਰ ਹੈ ਉਹ ਬਣਿਆ ਰਹੇਗਾ। ਔਰ ਜਿਹੜਾ ਤੁਸੀਂ ਕੰਗਣਾ ਨੂੰ ਕਹਿੰਦੇ ਆ, ਕੰਗਣਾ ਨੂੰ ਕੋਈ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ, ਤੇ ਸਿਮਰਨਜੀਤ ਸਿੰਘ ਮਾਨ ਦੇ ਜਿਹਦਾ ਗੁੱਸਾ ਨਹੀਂ ਕਰਨਾ ਚਾਹੀਦਾ, ਇਸ ਕਰਕੇ ਇਹ ਗੱਲਾਂ ਜਿਹੜੀਆਂ ਇਹ ਜ਼ਿਆਦਾ ਉਛਾੜਨ ਦੀ ਲੋੜ ਨਹੀਂ ਹੈ।
सिख पंथ के पंथ तख्तों के लिए सचखंड हुजूर साहिब महाराष्ट्र से 5 तख्त विशेष तीर्थ यात्रा ट्रेन यात्रा पवित्र भूमि गुरुद्वारा श्री फतेहगढ़ साहिब पहुंची। इस मौके पर उनका कीर्तन के साथ स्वागत किया गया, जिसके बाद श्री गुरु ग्रंथ साहिब की छत्र छाया और पंच प्यारो महासचिव जगदीप सिंह के नेतृत्व में ये यात्रा गुरुद्वारा श्री फतेहगढ़ साहिब से अगले चरण के लिए रवाना हुई। इस मौके पर चीमा और शिरोमणि गुरुद्वारा प्रबंधक कमेटी के पूर्व कनिष्ठ उपाध्यक्ष अवतार सिंह ने कहा कि 5 तख्तों के दर्शन के लिए महाराष्ट्र नागरे में आए 1400 से अधिक तीर्थ यात्रियों गुरुद्वारा श्री फतेहगढ़ साहिब में ठहराया गया। उन्होंने साथ ही कहा कि ये यात्रा तख्त की दमदमा सहित दर्शन के लिए पड़ाव अकाल में शुरू होगी। ਅੱਜ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਨੰਦੇੜ ਸਾਹਿਬ ਦੀ ਧਰਤੀ ਤੋਂ ਜਿਹੜਾ ਜਥਾ ਆਇਆ ਇਹ 5 ਤਖਤਾਂ ਦੇ ਦਰਸ਼ਨ ਕਰਦਾ ਹੋਇਆ ਇੱਥੇ ਇਹਨੇ ਅੱਜ ਰਾਤ ਦਾ ਜਿਹੜਾ ਪੜਾਅ ਹੈ ਉਹ ਇਸ ਸਥਾਨ 'ਤੇ ਕੀਤਾ। 1400 ਦੇ ਕਰੀਬ ਜਿਹੜੇ ਸ਼ਰਧਾਲੂ ਨੇ ਉਹ ਜਥੇ ਦੇ ਵਿੱਚ ਨੇ। ਰਾਤ 11:30 ਵਜੇ ਤਕਰੀਬਨ ਇਹਨਾਂ ਦੀ ਇੱਥੇ ਪਹੁੰਚੇ ਨੇ ਅਨੰਦਪੁਰ ਸਾਹਿਬ ਤੋਂ। ਅੱਜ ਹੁਣ ਰਵਾਨਗੀ ਹੈ ਇਹਨਾਂ ਦੀ, ਬੜੀ ਸ਼ਰਧਾ ਦੇ ਨਾਲ ਇਹਨਾਂ ਨੇ ਮੱਥਾ ਟੇਕਿਆ। ਸੰਗਤ ਨੇ ਵੀ ਆਪਣੀ ਆਪਣੀ ਸ਼ਰਧਾ ਦੇ ਮੁਤਾਬਕ ਲੰਗਰ ਛਕਾਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੰਗਰਾਂ ਦਾ, ਕਮਰਿਆਂ ਦੀ, ਰਿਹਾਇਸ਼ ਵਾਸਤੇ ਆਉਣ ਜਾਣ ਦਾ, ਸਟੇਸ਼ਨ ਤੋਂ ਜਿਹੜਾ ਟਰਾਂਸਪੋਰਟ ਦਾ ਕੰਮ ਹੈ ਬੜੇ ਵਧੀਆ ਤਰੀਕੇ ਨਾਲ ਕੀਤਾ। ਅੱਜ ਹਜ਼ੂਰ ਸਾਹਿਬ ਤੋਂ ਜਿਹੜਾ ਰਾਤ ਤਕਰੀਬਨ 11 ਵਜੇ ਨਗਰ ਕੀਰਤਨ ਪਹੁੰਚਿਆ ਸੀ। ਸਮੂਹ ਸੰਗਤਾਂ ਬੜੇ ਹੀ ਉਤਸ਼ਾਹ ਦੇ ਨਾਲ ਜਿਹੜੀਆਂ ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾ ਰਹੀਆਂ ਨੇ ਔਰ ਇੱਥੋਂ ਦਾ ਜਿਹੜਾ ਪ੍ਰਬੰਧ ਸੀ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਗਿਆ ਔਰ ਸਾਰਿਆਂ ਨੂੰ ਰਹਿਣ ਲਈ ਜਿਹੜੇ ਆ ਪ੍ਰਬੰਧ ਕੀਤਾ ਗਿਆ ਔਰ ਹਰ ਇੱਕ ਜਿਹੜਾ ਸੇਵਾਦਾਰ ਹੈ ਉਹਨਾਂ ਨੇ ਬੜਾ ਤਨਦੇਹੀ ਨਾਲ ਜਿਹੜੀ ਆਪਣੀ ਸੇਵਾ ਕੀਤੀ ਹੈ ਔਰ ਮੈਂ ਸੋਚੀਆਂ ਸਾਧ ਸੰਗਤ ਇਹ ਯਾਤਰਾ ਤਖ਼ਤ ਸਚਖੰਡ ਸ਼੍ਰੀ ਹਜ਼ੂਰ ਸਾਹਿਬ ਅਚਲ ਨਗਰ ਤੋਂ 5 ਤਖ਼ਤ ਸਾਹਿਬਾਨਾਂ 'ਤੇ ਅਤੇ ਗੁਰੂ ਕੀ ਕਾਸ਼ੀ ਸ਼੍ਰੀ ਦਮਦਮਾ ਸਾਹਿਬ ਵਿੱਚ ਜਾਣਗੀ। ਇਹ ਯਾਤਰਾ ਜਿਹੜੀ ਆ 4 ਸਤੰਬਰ ਨੂੰ ਦਰਬਾਰ ਸਾਹਿਬ ਅਤੇ ਅਕਾਲ ਤਖ਼ਤ ਸਾਹਿਬ ਜਿੱਥੇ ਪਹਿਲਾ ਪ੍ਰਕਾਸ਼ ਗੁਰੂ ਪੁਰਬ ਮਨਾਇਆ ਜਾ ਰਿਹਾ ਹੈ ਉਸਨੂੰ ਸਮਰਪਿਤ ਹੈ। ਇਹ ਯਾਤਰਾ ਜਿਹੜੀ ਹੈ ਤਖ਼ਤ ਸਚਖੰਡ ਸ਼੍ਰੀ ਹਜ਼ੂਰ ਸਾਹਿਬ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਅਤੇ ਸਮੂਹ ਪੰਜ ਪਿਆਰੇ ਸਾਹਿਬਾਨ ਨੇ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿਸ਼ਾਨਾ ਦੇ ਅਗਵਾਈ ਹੇਠ ਸ਼ਹੀਦ ਬਾਬਾ ਭੁਜੰਗ ਸਿੰਘ ਜੀ ਚੈਰੀਟੇਬਲ ਟਰੱਸਟ ਵੱਲੋਂ ਪ੍ਰਧਾਨ ਸਰਦਾਰ ਰਵਿੰਦਰ ਸਿੰਘ ਜੀ ਮੁੰਬਈ ਵੱਲੋਂ ਇਹ ਯਾਤਰਾ ਕੱਢੀ ਗਈ ਹੈ। ਆਪ ਸਭ ਸੰਗਤਾਂ ਨੂੰ ਪਤਾ ਕਿ ਸ਼੍ਰੀ ਹਜ਼ੂਰ ਸਾਹਿਬ ਤੋਂ 1400 ਦੇ ਕਰੀਬ ਸੰਗਤ ਦੇ ਸਰੀਰ ਇੱਥੇ ਆਏ ਸੀ ਜੋ ਕਿ 5 ਤਖ਼ਤ ਸਾਹਿਬਾਨ ਦੀ ਯਾਤਰਾ ਲਈ ਦਰਸ਼ਨ ਦੀਦਾਰਿਆਂ ਲਈ ਆਏ ਨੇ ਅਤੇ ਇੱਥੇ ਤੋਂ ਜੋ ਪ੍ਰਬੰਧ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਤੇ ਹੋਰ ਪਤਵੰਤੇ ਸੱਜਣਾਂ ਨੇ ਕੀਤੇ ਬੜੇ ਸ਼ਲਾਘਾਯੋਗ ਨੇ। ਕਿਸੇ ਵੀ ਸੰਗਤ ਦੇ ਸਰੀਰ ਨੂੰ ਕੋਈ ਪ੍ਰੋਬਲਮ ਨਹੀਂ ਆਈ, ਰਹਿਣ ਸਹਿਣ ਦਾ ਪ੍ਰਬੰਧ, ਪ੍ਰਸ਼ਾਦਾ ਛਕਣ ਦਾ, ਫਰੂਟ, ਹੋਰ ਹਰ ਇੱਕ ਚੀਜ਼ ਸੇਵਾ ਕਰਨ ਵਾਲਿਆਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ ਅਤੇ ਨਗਰ ਕੀਰਤਨ ਮਹਾਰਾਜ ਦੇ ਸਰੂਪ ਸੁਸ਼ੋਭਿਤ ਕਰਕੇ ਹੁਣ ਰਵਾਨਗੀ ਹੋ ਚੁੱਕੀ ਹੈ। इस बुलेटिन में फिलहाल इतना ही। नमस्कार।